बाणी गुरु गुरु है बाणी विच बाणी अमृत सारे गुरबाणी कहे सेवक जन मन परतख गुरु निस्तारे गुरबाणी कहे सेवक जन मन परतख गुरु निस्तारे। सतनाम श्री वाहिगुरु साहिब जी श्लोक महला चौथा अंतर अज्ञान पई मत मध्यम सतगुरु की प्रतीत नहीं। जुगो जुग अटल चवर छतर तखत दे मालक कुल दुनिया दे रहबर तन तन साहिब श्री गुरु ग्रंथ साहिब पातशाह महाराज तिन्हां दी मुबारक गोद दे अंदर जुड़ बैठ के अमृत वेले दे सजी हुए दीवाना दे विच हाजरियां भर रही समूह साध संगत जी, आओ इस पावन पवित्र इतिहासिक स्थान दे उपर चल रही गुरु ग्रंथ साहिब पातशाह महाराज जी दी पावन लड़ीवार विचार, जिस लड़ीवार विचार दे अंदर कल तक आप सोरठ राग दे अंदर पातशाह वल्लों उच्चारण कीती हुई वार दियां 25 पौड़ियां दी विचार आप जी सरवण कर चुके हो। आओ 26 नंबर पौड़ी ते उहदे नाल धन गुरु रामदास पातशाह महाराज जी दे उच्चारण कीते हुए पावन श्लोकां दी विचार दे नाल आपां जुड़न दा यतन करिए। विचारां दी आरंभता तो पहला एक बार सारे गज के आखो आखो जी वाहिगुरु जी का खालसा वाहिगुरु जी की फतेह। धन गुरु गुरु रामदास पातशाह महाराज पहले श्लोक दे अंदर बख्शिश करदे ने अंतर अज्ञान पई मत मध्यम सतगुर की प्रतीत नाही। धन गुरु गुरु रामदास पातशाह महाराज जी ने बख्शिश की पहला मनमुख दे बारे दसिया, पौड़ी दे अंदर जिहड़ा गुरमुख आ जिहड़ा संत है जिन्हें परमात्मा की प्राप्ति की उहदी गल की आ। परंपरा वाले श्लोक के अंदर धन गुरु रामदास पातशाह महाराज बख्शिश करते हैं अंतर अज्ञान जिदे अंदर अज्ञानता है जिन्हें अजे गुरु के ज्ञान को प्राप्त नहीं किया, किन्ने कसूर उहदा भी नहीं क्योंकि ज्ञान ना होण करके ना मत होशी होगी मध्यम होगी मत छोटी होगी अंदर गुरु का ज्ञान नहीं हैगा मत विकास नहीं कर सकी ते मत दे होशा होने करके मत दा छोटे होने करके की होया सतगुर की प्रतीत नाही। उन्हों सतगुरु दियां बख्शिशां दा उन्हों सतगुरु दे भरोसे दा उन्हों गुरु दे प्रेम दा गुरु दियां बख्शिशां दी प्रतीत नहीं हैगी। प्रतीत क्यों नहीं हैगी क्योंकि अंतर अज्ञान वा अंदर हनेरा है। सतसंगत माफ करियो अज कई बारी मत छोटी होण करके ना मत दा विकास ना होण करके अंदर ज्ञान ना होण करके ते बहुतात गिनती दे विच आपां कई बारी कह दिंदे आ आ नहीं हो सकदा। अज बहुते मेरे वर्गे मत छोटी आ मत छोटी होण करके कई बारी गुरु ते किंतू परंतु करन लग पैंदे आ इदा नहीं हो सकता आदा नहीं हो सकता आदा नहीं हो सकता ये गलत हो गया। कसूर उन्हों का नहीं जिहड़े गुरु दियां वडियाईयां गुरु दियां बख्शिशां जान नहीं सकते जिहड़े गुरु दियां
ਵਡਿਆਈਆਂ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ, ਮਾਫ ਕਰਿਓ, ਕਸੂਰ ਉਹਨਾਂ ਦਾ ਨਹੀਂ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਅੰਤਰ ਅਗਿਆਨ ਆ, ਅੰਦਰ ਅਗਿਆਨਤਾ ਏ। ਅਜੇ ਉੱਥੋਂ ਤੱਕ ਮਤ ਦੇ ਅੰਦਰ ਗਿਆਨ ਆਇਆ ਨਹੀਂ, ਗੁਰੂ ਦੀਆਂ ਵਡਿਆਈਆਂ ਨੂੰ ਜਾਣਿਆ ਨਹੀਂ, ਅਤੇ ਲੱਗਾ ਇਹ ਕਿ ਸ਼ਾਇਦ ਇੱਦਾਂ ਹੋ ਹੀ ਨਹੀਂ ਸਕਦਾ। ਪਰ ਗੁਰੂ ਨੇ ਕਿਰਪਾ ਕੀਤੀ, ਬਾਣੀ ਦੇ ਅੰਦਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਕਹਿੰਦੇ ਪਰਮਾਤਮਾ ਗੁਰੂ ਇੰਨਾ ਤਾਕਤਵਾਰ ਆ, ਇੰਨਾ ਸਰਬ ਸ਼ਕਤੀਮਾਨ ਆ, ਜੇ ਉਹ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਗੁਰੂ ਨੇ ਕਿਰਪਾ ਕੀਤੀ, ਪਹਿਲਾਂ ਚਾਰ ਉਹਨਾਂ ਜਾਨਵਰਾਂ ਦੀ ਉਦਾਹਰਣ ਦਿੱਤੀ ਜਿਹੜੇ ਮਾਸ ਖਾਣ ਵਾਲੇ ਨੇ। ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਸ਼ੀਹਾਂ, ਬਾਜਾਂ, ਚੁਰਗਾਂ, ਕੁਹੀਆਂ, ਇਹਨਾਂ ਖਵਾਲੇ ਘਾਹ। ਸ਼ੇਰ ਭੁੱਖਾ ਮਰ ਜਾਏਗਾ, ਬਾਜ ਭੁੱਖਾ ਮਰ ਜਾਏਗਾ, ਪਰ ਕਦੀ ਘਾਹ ਨਹੀਂ ਖਾ ਸਕਦਾ। ਜਿਹੜੇ ਮਾਸ ਖਾਣ ਵਾਲੇ ਜਾਨਵਰ ਆ, ਸ਼ੇਰ ਆ ਭੁੱਖਾ ਮਰ ਜੂਗਾ, ਸ਼ੇਰ ਦੇ ਅੱਗੇ ਤੁਸੀਂ ਘਾਹ ਜਿੰਨਾ ਮਰਜ਼ੀ ਵਧੀਆ ਰੱਖ ਲਓ, ਸ਼ੇਰ ਕਦੀ ਘਾਹ ਨਹੀਂ ਖਾ ਸਕਦਾ। ਪਰ ਬਾਣੀ ਦੇ ਅੰਦਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਜੇ ਪਰਮਾਤਮਾ ਚਾਹਵੇ ਤੇ ਸ਼ੀਹਾਂ, ਬਾਜਾਂ, ਚੁਰਗਾਂ, ਕੁਹੀਆਂ ਇਹਨਾਂ ਖਵਾਲੇ ਘਾਹ, ਘਾਹ ਖਾਣ ਤਿੰਨ ਮਾਸ ਖਵਾਲੇ, ਇਹ ਚਲਾਏ ਰਾਹ। ਜੇ ਉਹ ਚਾਹਵੇ ਤੇ ਜਿਹੜੇ ਘਾਹ ਖਾਣ ਵਾਲੇ ਨੇ, ਪਰਮਾਤਮਾ ਉਹਨਾਂ ਨੂੰ ਮਾਸ ਵੀ ਖਵਾ ਸਕਦਾ ਹੈ। ਅਤੇ ਪਾਤਸ਼ਾਹ ਕਹਿੰਦੇ ਨੇ ਅਗਲੀ ਪੰਕਤੀ ਦੇ ਵਿੱਚ ਬਖਸ਼ਿਸ਼ ਕੀਤੀ, ਕਹਿੰਦੇ ਨਦੀਆਂ ਵਿੱਚ ਟਿੱਬੇ ਦਿਖਾ ਲਏ। ਨਦੀਆਂ ਨੇ, ਦਰਿਆ ਏ, ਸਮੁੰਦਰ ਆ, ਉਹਦੇ ਵਿੱਚ ਵੀ ਟਿੱਬੇ ਵਿਖਾ ਸਕਦਾ, ਉਹ ਵਿਖਾ ਸਕਦਾ ਹੈ, ਉਹ ਤਾਕਤਵਾਰ ਆ, ਉਹਦੇ ਇੱਕ ਅੱਖ ਝਮਕਣ ਦੇ ਨਾਲ ਸਾਰਾ ਕੁਝ ਹੋ ਸਕਦਾ ਹੈ। ਅਤੇ ਕਹਿੰਦੇ ਥਲੀ ਕਰੇ ਅਸਗਾਹ, ਜਿਹੜੇ ਮਾਰੂ ਥਲ ਆ ਨਾ, ਰੇਤ ਦੇ ਟਿੱਬੇ ਨੇ, ਜੇ ਪਰਮਾਤਮਾ ਚਾਹਵੇ ਤਾਂ ਉੱਥੇ ਵੀ ਪਾਣੀ ਖਿਲਾਰ ਸਕਦਾ। ਅਤੇ ਕਹਿੰਦੇ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਹ, ਉਹ ਲਸ਼ਕਰਾਂ ਦੇ ਲਸ਼ਕਰ ਸਵਾਹ ਕਰ ਸਕਦਾ ਹੈ, ਅਤੇ ਕੀੜੇ ਨੂੰ ਬਾਦਸ਼ਾਹ ਬਣਾ ਸਕਦਾ ਜਿਹਦੀ ਕੋਈ ਤਾਕਤ ਨਹੀਂ। ਜਿਹੜਾ ਮਾਸ ਖਾਣ ਵਾਲਾ ਹੈ ਨਾ, ਪਾਪੀ ਨਿਰਦਈ, ਅੱਤ ਦਾ ਨਿਰਦਈ ਹੋਵੇ, ਲੋਕਾਂ ਦਾ ਖੂਨ ਪੀਣ ਵਾਲਾ ਹੋਵੇ, ਪਾਤਸ਼ਾਹ ਉਹਨੂੰ ਵੀ ਘਾਹ ਖਵਾਉਣ 'ਤੇ ਲਾ ਸਕਦਾ। ਸੱਜਣ ਠਾਗੀ ਆ ਨਾ, ਮਾਸ ਹੀ ਖਾਂਦਾ ਹੈ। ਜਿਹੜਾ ਘਰ ਦੇ ਵਿੱਚ ਆ ਗਿਆ, ਜਿਹੜਾ ਆਉਣਾ ਹੀ ਉਹ ਵਾ, ਲਿਆਉਣਾ ਹੀ ਉਹ ਵਾ, ਜਿਹਦੇ ਕੋਲੋਂ ਧਨ ਦੌਲਤ ਆ, ਜਿਹੜਾ ਆ ਗਿਆ ਉਹ ਘਰ 'ਚੋਂ ਵਾਪਸ ਨਹੀਂ ਜਾਊਗਾ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜਾਂਦੇ ਨੇ ਅਤੇ ਕਰਦਾ ਉੱਦਾਂ ਹੀ ਆ, ਬਿਰਤੀ ਮਾਸ ਖਾਣ ਵਾਲੀ ਆ, ਬੰਦੇ ਖਾਣ ਵਾਲੀ ਆ, ਪਰ ਪਾਤਸ਼ਾਹ ਦੇ ਦੀਦਾਰ ਕੀਤਿਆਂ, ਸ਼ਬਦ ਸੁਣਿਆ, ਅੰਤਰ ਕੀ ਹੋ ਗਿਆ, ਗਿਆਨ ਆ ਗਿਆ, ਅਤੇ ਘਾਹ ਖਾਣ ਲੱਗ ਪਿਆ, ਨਾਮ ਜਪਣ ਲੱਗ ਪਿਆ। ਭੂਮੀਆਂ ਚੋਰ ਹੈ, ਚੋਰੀ ਕਰਦਾ ਹੈ, ਅਤੇ ਗੁਰੂ ਨੇ ਕਿਰਪਾ ਕੀਤੀ ਹੈ, ਭਾਈ ਭੂਮੀਆਂ ਬਣ ਕੇ ਉਪਦੇਸ਼ ਸਾਨੂੰ ਦਾਨ ਦੇਣ ਲੱਗ ਪਿਆ। ਕੌਡਾ ਰਾਕਸ਼ ਆ, ਲੋਕ ਰਾਕਸ਼ ਕਹਿੰਦੇ ਨੇ, ਬੰਦੇ ਨੂੰ ਜਿੰਦਾ ਤਲਦਾ ਹੈ, ਉਹਨੂੰ ਖਾ ਜਾਂਦਾ, ਪਰ ਗੁਰੂ ਦਾ ਪ੍ਰਚਾਰਕ ਬਣ ਜਾਂਦਾ ਹੈ। ਅਤੇ ਗੁਰੂ ਦੀ ਵਡਿਆਈ ਆ, ਗੁਰੂ ਕੀ ਨਹੀਂ ਕਰ ਸਕਦਾ। ਕਹਿੰਦੇ ਗੁਰੂ ਦੇ ਕਿਰਪਾ ਦੀ ਸਾਨੂੰ ਪ੍ਰਤੀਤ ਨਹੀਂ, ਉਹਦੀ ਬਖਸ਼ਿਸ਼ਾਂ ਦੀ ਪ੍ਰਤੀਤ ਨਹੀਂ, ਕਿਉਂ? ਕਿਉਂਕਿ ਅੰਦਰ ਅਗਿਆਨਤਾ ਏ। ਜਿੱਦਣ ਗਿਆਨ ਆ ਗਿਆ, ਉੱਦਣ ਸਿਦਕ ਆ ਜਾਂਦਾ ਏ, ਗੁਰੂ 'ਤੇ ਭਰੋਸਾ ਆ ਜਾਂਦਾ ਵੀ ਜਿਸ ਗੁਰੂ ਦੇ ਮੈਂ ਲੜ ਲੱਗਾਂ ਨਾ, ਇਹ ਗੁਰੂ 'ਤੇ ਸਮੁੰਦਰਾਂ ਦੇ ਵਿੱਚ ਵੀ ਟਿੱਬੇ ਵਿਖਾ ਸਕਦਾ ਏ। ਜਿਸ ਗੁਰੂ ਦੇ ਲੜ ਮੈਂ ਲੱਗਾਂ, ਜਿਸ ਪਰਮਾਤਮਾ ਨੂੰ ਮੈਂ ਯਾਦ ਕਰ ਰਿਹਾ, ਇਹ ਥਲਾਂ ਦੇ ਵਿੱਚ ਵੀ ਪਾਣੀ ਖਿਲਾਰ ਸਕਦਾ ਏ। ਜਿਸ ਗੁਰੂ ਦੀ ਮੈਂ ਬਖਸ਼ਿਸ਼ ਦਾ ਪਾਤਰ ਬਣਨਾ ਚਾਹੁੰਦਾ, ਜੇ ਇਹ ਗੁਰੂ ਕਿਰਪਾ ਕਰ ਦੇਵੇ ਤਾਂ ਕੀੜੇ ਨੂੰ ਵੀ ਬਾਦਸ਼ਾਹ ਬਣਾ ਸਕਦਾ ਏ। ਕੀ ਨਹੀਂ ਕਰ ਸਕਦਾ ਗੁਰੂ, ਸਾਰਾ ਕੁਝ ਕਰਦਾ ਏ। ਪਰ ਜਿਹੜੇ ਕਹਿੰਦੇ ਨਾ ਆਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ, ਉਹਨਾਂ ਨੇ ਗੁਰੂ ਨੂੰ ਜਾਣਿਆ ਹੀ ਨਹੀਂ, ਉਹਨਾਂ ਨੇ ਗੁਰੂ ਨੂੰ ਪਛਾਣਿਆ ਹੀ ਨਹੀਂ, ਕਿਉਂਕਿ ਅੰਦਰ ਅਗਿਆਨਤਾ ਏ। ਅਤੇ ਜਦੋਂ ਗਿਆਨਤਾ ਹੋਏਗੀ
ਤੇ ਪਾਤਸ਼ਾਹ ਜੀ ਕਹਿੰਦੇ ਸਤਿਗੁਰੂ ਕੀ ਪ੍ਰਤੀਤ ਨਾਹੀਂ। ਉਹਨਾਂ ਨੂੰ ਸਤਿਗੁਰੂ ਦੀ ਪ੍ਰਤੀਤ, ਸਤਿਗੁਰੂ ਦੇ ਸਿਦਕ, ਸਤਿਗੁਰੂ ਦੇ ਭਰੋਸੇ ਦਾ ਉਹਨਾਂ ਨੂੰ ਪਤਾ ਹੀ ਕੋਈ ਨਹੀਂ। ਗੁਰੂ ਕਿਰਪਾ ਕਰੇ, ਅਸੀਂ ਗੁਰੂ ਦੀ ਕਿਰਪਾ ਦੇ ਪਾਤਰ ਬਣਨਾ। ਅੰਦਰ ਅਗਿਆਨਤਾ ਦੂਰ ਕਰਨੀ ਆ, ਜਦੋਂ ਗਿਆਨਤਾ ਹੋਏਗੀ ਨਾ ਫਿਰ ਗੁਰੂ ਦੇ ਨਾਲ ਵਿਸ਼ਵਾਸ ਵੀ ਬੱਝੇਗਾ ਜੀ। ਅੰਦਰ ਕਪਟ ਸਭ ਕਪਟ ਕਰ ਜਾਣੇ ਹੈ, ਕਪਟ ਖਪਹਿ ਖਪਾਹੀ। ਅੰਦਰ ਅਗਿਆਨਤਾ ਸੀ, ਅਗਿਆਨਤਾ ਦੇ ਨਾਲ ਅੰਦਰ ਕੀ ਆਇਆ, ਕਪਟ ਆ ਗਿਆ, ਛਲ ਆ ਗਿਆ, ਅੰਦਰ ਝੂਠ ਆ, ਅੰਦਰ ਫਰੇਬ ਆ, ਅੰਦਰ ਗੁਰੂ ਨਹੀਂ ਹੈਗਾ, ਅੰਦਰ ਗੁਰੂ ਨਹੀਂ ਹੈਗਾ, ਅੰਦਰ ਤੇ ਝੂਠ ਬੈਠਾ ਹੋਇਆ ਏ, ਅੰਦਰ ਤੇ ਲਾਲਚ ਬੈਠਾ ਹੋਇਆ, ਅੰਦਰ ਅਗਿਆਨਤਾ ਏ, ਝੂਠ ਹੈ, ਪਾਪ ਹੈ, ਤੇ ਕੀ ਦਿਖਦਾ ਏ? ਕਹਿੰਦੇ ਅੰਦਰ ਕਪਟ ਸਭ ਕਪਟੋ ਕਰ ਜਾਣਾ। ਜਿਹਦੇ ਅੰਦਰ ਆਪ ਝੂਠ ਆ ਨਾ ਉਹਨੂੰ ਸਾਰੇ ਝੂਠੇ ਪ੍ਰਤੀਤ ਹੁੰਦੇ ਆ। ਜਿਹੜਾ ਆਪ ਛਲ ਕਰਨ ਵਾਲਾ ਉਹਨੂੰ ਸੱਚਾ ਬੰਦਾ ਵੀ ਕਿੱਦਾਂ ਦਾ ਨਜ਼ਰ ਆਉਂਦਾ, ਉਹਨੂੰ ਲੱਗਦਾ ਇਹ ਵੀ ਬੇਈਮਾਨ ਆ, ਆਪ ਬੇਈਮਾਨ ਆ ਨਾ, ਅਤੇ ਉਹਨੂੰ ਸਾਰੇ ਹੀ ਬੇਈਮਾਨ ਨਜ਼ਰ ਆਉਂਦੇ ਨੇ। ਉਹਨੂੰ ਲੱਗਦਾ ਸਾਰਾ ਕੁਝ ਹੀ ਝੂਠ ਆ, ਜੇ ਮੈਂ ਭੈੜਾ ਹੈ ਨਾ, ਮੇਰੀ ਮਤ ਛੋਟੀ ਆ, ਅਤੇ ਉਹਨੂੰ ਲੱਗਦਾ ਸਾਰੀ ਇੱਦਾਂ ਦੇ ਨੇ ਸਾਰੀ। ਇੱਕ ਆਮ ਜੀ ਉਦਾਹਰਣ ਹੈ, ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ। ਜਿੱਦਾਂ ਦੀ ਸਾਡੀ ਦ੍ਰਿਸ਼ਟੀ ਆ ਸਾਨੂੰ ਸੰਸਾਰ ਵੀ ਉੱਦਾਂ ਦਾ ਨਜ਼ਰ ਆਉਂਦਾ। ਜੇ ਸਾਡੀ ਦ੍ਰਿਸ਼ਟੀ ਗੁਰਮੁਖਾਂ ਵਾਲੀ ਆ ਨਾ ਤਾਂ ਸਾਨੂੰ ਸਾਰੇ ਗੁਰਮੁਖ ਨਜ਼ਰ ਆਉਂਦੇ ਆ, ਅਤੇ ਜੇ ਅਸੀਂ ਖੁਦ ਭੈੜੇ ਕੰਮ ਕਰਦੇ ਹਾਂ ਨਾ, ਜੇ ਸਾਡੀ ਬਿਰਤੀ ਭੈੜੀ ਆ, ਸਾਡੀ ਮਤ ਮਲੀਨ ਆ, ਤਾਂ ਸਾਨੂੰ ਸਾਰੇ ਮਲੀਨ ਨਜ਼ਰ ਆਉਂਦੇ। ਸਾਨੂੰ ਲੱਗਦਾ ਮੈਂ ਚੋਰ ਹਾਂ, ਮੈਂ ਬੇਈਮਾਨ ਹਾਂ, ਅਤੇ ਸਾਰੇ ਹੀ ਬੇਈਮਾਨ ਆ। ਇੱਕ ਮੈਂ ਦੋ ਉਦਾਹਰਨਾਂ ਛੋਟੀਆਂ ਜਿਹੀਆਂ ਦੇਵਾਂ। ਇੱਕ ਆਦਮੀ ਪਿੰਡ ਦੇ ਵਿੱਚੋਂ ਲੜ ਕੇ ਪਿੰਡ ਦੇ ਲੋਕਾਂ ਨਾਲ ਬਣੀ ਨਾ, ਰੋਜ਼ ਲੜਾਈ ਝਗੜਾ। ਉਹਦੇ ਮਨ 'ਚ ਵਿਚਾਰ ਆਇਆ ਮੈਂ ਪਿੰਡ ਹੀ ਛੱਡ ਦੇਣਾ। ਪਿੰਡ ਛੱਡ ਕੇ ਚੱਲਿਆ ਗਿਆ, ਕਿਸੇ ਤੁਰਦਾ ਤੁਰਦਾ ਦੂਸਰੇ ਪਿੰਡ ਦੇ ਵਿੱਚ ਪਹੁੰਚਾ। ਬਾਰ ਬਾਰ ਇੱਕ ਬਜ਼ੁਰਗ ਮਿਲਿਆ, ਕਹਿੰਦਾ ਬਜ਼ੁਰਗੋ ਮੈਂ ਪਿਛਲਾ ਪਿੰਡ ਇੱਕ ਛੱਡ ਕੇ ਆਇਆ, ਇਸ ਪਿੰਡ ਦੇ ਵਿੱਚ ਵੱਸਣਾ ਚਾਹੁੰਦਾ, ਰਹਿਣਾ ਚਾਹੁੰਦਾ ਹੈ, ਇਹ ਪਿੰਡ ਕਿੱਦਾਂ ਦਾ ਹੈ? ਬਜ਼ੁਰਗ ਨੇ ਕਿਹਾ ਜਿੱਥੋਂ ਪਹਿਲਾਂ ਆਇਆ ਉਹ ਪਿੰਡ ਕਿੱਦਾਂ ਦਾ ਸੀ? ਕਹਿੰਦਾ ਬਹੁਤ ਮਾੜਾ, ਘਟੀਆ, ਲੜਾਈ ਝਗੜਾ, ਰੋਜ਼ ਲੋਕ ਲੜਦੇ ਨੇ, ਮਾੜੇ ਨੇ ਲੋਕ, ਉਸ ਪਿੰਡ ਵਰਗੇ ਮਾੜੇ ਹੋ ਹੀ ਨਹੀਂ ਸਕਦੇ। ਬਜ਼ੁਰਗ ਸਿਆਣਾ ਸੀ, ਕਹਿੰਦਾ ਇਹ ਪਿੰਡ ਉਹਦੇ ਤੋਂ ਵੀ ਵੱਧ ਘਟੀਆ ਹੈ। ਵਾਹਿਗੁਰੂ, ਇਹ ਪਿੰਡ ਵੀ ਉੱਦਾਂ ਦਾ ਹੀ ਆ, ਇੱਥੋਂ ਦੇ ਲੋਕ ਵੀ ਉੱਦਾਂ ਦੇ ਹੀ ਨੇ, ਤੂੰ ਕਿਸੇ ਹੋਰ ਪਿੰਡ 'ਚ ਲਿਆ ਜਾ। ਉਹ ਅਗਲੇ ਪਿੰਡ 'ਚ ਲਿਆ ਗਿਆ। ਇਹਨੇ ਨੂੰ ਇੱਕ ਹੋਰ ਆਦਮੀ ਆਇਆ ਥੋੜ੍ਹੇ ਚਿਰ ਬਾਅਦ, ਉਹ ਵੀ ਉਸ ਬਾਬੇ ਨੂੰ ਮਿਲਿਆ। ਕਹਿੰਦਾ ਬਾਬਾ ਜੀ ਮੈਂ ਇੱਕ ਪਿੰਡ ਛੱਡ ਕੇ ਆਇਆ ਏ, ਮੈਂ ਇਸ ਪਿੰਡ ਦੇ ਵਿੱਚ ਰਹਿ ਸਕਦਾ, ਮੈਂ ਇਸ ਪਿੰਡ ਦੇ ਵਿੱਚ ਵੱਸਣਾ ਚਾਹੁੰਦਾ ਏ। ਕਹਿੰਦੇ ਜ਼ਰੂਰ ਵੱਸ ਸਕਦਾ ਏ, ਜ਼ਰੂਰ ਰਹਿ ਸਕਦਾ। ਕਹਿੰਦਾ ਜੀ ਇਹ ਪਿੰਡ ਕਿੱਦਾਂ ਦਾ? ਫਿਰ ਸਵਾਲ ਉਹੀ, ਜਿਸ ਪਿੰਡ ਨੂੰ ਤੂੰ ਛੱਡ ਕੇ ਆਇਆ ਉਹ ਪਿੰਡ ਕਿੱਦਾਂ ਦਾ? ਕਹਿੰਦਾ ਜੀ ਉਹ ਪਿੰਡ ਬੜਾ ਚੰਗਾ ਸੀ, ਭਲੇ ਲੋਕ ਸੀ, ਬਹੁਤ ਚੰਗੇ ਸੱਚੇ ਸੁੱਚੇ ਲੋਕ ਸੀ। ਉਹ ਬਜ਼ੁਰਗ ਇਹ ਕਹਿੰਦਾ ਇਹ ਪਿੰਡ ਉਹਦੇ ਤੋਂ ਵੀ ਵੱਧ ਸੱਚਾ ਏ, ਉਸ ਪਿੰਡ ਤੋਂ ਵੀ ਤੈਨੂੰ ਇਹ ਪਿੰਡ ਵਧੀਆ ਲੱਗੇਗਾ, ਇਹ ਪਿੰਡ ਸੱਚਾ ਲੱਗੇਗਾ, ਇਮਾਨਦਾਰ ਲੋਕ ਮਿਲਣਗੇ। ਲਾਗੇ ਇੱਕ ਨੌਜਵਾਨ ਖੜਿਆ, ਉਹਨੇ ਪੁੱਛਿਆ ਬਾਬਾ ਪਿੰਡ ਇੱਕ ਆ, ਆਦਮੀ ਤੇਰੇ ਕੋਲ ਦੋ ਆਏ ਨੇ, ਇੱਕ ਨੇ ਤੈਨੂੰ ਇਹ ਪੁੱਛਿਆ ਵੀ ਮੈਂ ਰਹਿਣਾ ਏ, ਅਤੇ ਤੂੰ ਉਹਨੂੰ ਇਹ ਜਵਾਬ ਦਿੱਤਾ ਇਹ ਪਿੰਡ ਬੜਾ ਮਾੜਾ ਏ, ਘਟੀਆ ਲੋਕ ਨੇ ਇੱਥੋਂ ਦੇ। ਇਹ ਦੂਸਰਾ ਆਇਆ ਸੀ,
इनू तू ये जवाब दिता है पेंड ही बड़ा चंगा, इस पिंड वर्गा को पेंड ही नहीं हो सकता। बजुर्ग कहिंदा पिंड दोवें सही सी, जिथों वह छड़ के आए सी ना, जिथों पहला आया सी छड़ के पिंड वह भी चंगा सी, पर इहदी दृष्टि उदां दी आ, इन्हें इस पिंड दे विच भी लड़ाई झगड़ा ही होना सी इहदा, क्योंकि इहदी दृष्टि इदां दी बन चुकी आ। जिहड़ा दूसरा आया उहदी दृष्टि दे विच सारा ही पिंड चंगा सी, पिछला उहदी दृष्टि चंगी आ, उहनूं इस पिंड दे विच भी चंगे मिलने ने। होर उदाहरण, क्योंकि जिद्दां दी साडी दृष्टि आ उदां दा सानूं संसार नज़र आउंदा है। किसी साधु दे कोल दो नौजवान गुरु दा ज्ञान लैण वास्ते चले गए, कई साल सिक्ख्या लैण तो बाद आखिरी प्रीख्या लैण वास्ते उस साधु ने की कीता, दोवां नूं एक एक मुर्गी दित्ती ते नाले गल कही इस मुर्गी नूं मारना है, पर मारियो उत्थे जिथे तुहानूं कोई वेखदा ना होवे, जिथे तुहानूं कोई ना वेखे। हुण एक चलिया गया मेरे वर्गा सी, डेरे तो बाहर निकलिया, डेरे दे पिछले पासे गया, मुर्गी मार के वापस दो मिनट दे विच आया, दो मिनट दे विच वापस आ गया। दूसरा गया, सवेर दा गया, घूमदा रहा, घूमद्या घूमद्या आखिर शाम नूं आया, मुर्गी हाथ दे विच जींदी फड़ी हुई। साधु ने पुछया की गल इदां आया, कहिंदा ताडा ये सी कंडीशन, ये सी शर्त, ये सी भी तुहानूं कोई वेखे ना। पहले नूं पुछया, कहिंदा तैनूं किसी ने वेख्या नहीं? कहिंदा मैं पिछले पासे गया, मैनूं किसी ने नहीं वेख्या, मैनूं किसी ने नहीं वेख्या, मैं मार के आ गया। दूजे नूं पुछया तूं भाई? कहिंदा जी मैं जिथे भी गया उत्थे मैनूं परमात्मा नज़र आया है, उत्थे मैनूं इदां दा महसूस होया भी मैनूं कोई वेखदा पिया है। दृष्टि आ ना, एक दी दृष्टि ये सी मैनूं कोई नहीं वेख रहा, एक दी दृष्टि दे अंदर ज्ञान आ ते उहनूं लगदा ए प्रतीत हो रहा मैनूं हर थां ते वेख रहा है, ते वेखण वाला अंदर बैठा है, वो तो अंदर बैठा है ना। जिन्हों धन गुरु नानक देव पातशाह महाराज जी कहिंदे ने, हाट पट्टन बिज मंदर पन्ना, कर चोरी कर लियावै, अगों देखा पिछों देखा तुझते कहां छुपावै। अगों पिछों ते वेख लिया, चोरी करन लग्या अगों पिछों ते वेख लिया है, पर परमात्मा तू ते अंदर बैठा है ना। जिन्हों धन गुरु नानक देव पातशाह महाराज कहिंदे, सब मैं जोत, जोत है सोए तिसदा चानण, सब मैं चानण होए, वो तो अंदर बैठा है, वो तो अंदर बैठा। वो कहिंदा जिथे भी मैं गया मैनू प्रतीत होया, महसूस होया मैनू कोई ना कोई वेखदा पिया, ये दृष्टि आ। जिन्हों पातशाह ने कहा जिदा की ताड़ी दृष्टि आ उदा की सृष्टि नज़र आएगी, जिदे अंदर अग्ञानता सी ते अग्ञानता दे कारण की आ अंदर कपट आ, अंदर छल आ, अंदर फरेब आ, फरेबी आ, ते की आ सब कपटो कर जाने, सारियां नूं कपटी जानदा है, आप चोर आ सारे चोर नज़र आउंदे ने, आप साध आ उहदे वास्ते सारे साध ने, उहदे वास्ते सारे गुरमुख ने, आप बाणी पढ़दा है बाणी नूं जींदा है उहदे वास्ते सारे बाणी दे उत्ते चलण वाले ने, उहदे वास्ते पापी भी इक्को जिहे ने, उहदे वास्ते सारे इक्को जिहे ने। भाई कन्हैया जी दी उदाहरण मैं संखेप दे विच, उहदे वास्ते कोई मुगल नहीं, कोई सिख नहीं, उहदी दृष्टि दे अंदर गुरु गोबिंद सिंह पातशाह महाराज ते जंग दे मैदान दे विच सारे गुरु गोबिंद सिंह पातशाह नज़र आउंदे ने। वो कहिंदा मैं किसनूं होर नूं पाणी पिलाउंदा नहीं, दृष्टि आ ना बदल गई आ, जिद्दां दा ताडा मन है उदां दे सारे नज़र आउणगे। कई वारी तुसी चंगे हो ना ते तुहानूं मनुख भी चंगे मिलणगे, क्योंकि तुसी माड़ा नहीं किसी नूं बोलना, जे कोई तुहानूं माड़ा बोलता है तुसी उहदे नाल चंगा व्यवहार करो, अगों जवाब चंगा दिओ, किन्ना कु तुहानूं माड़ा बोलेगा। आखर उहनूं ही अंदर एक चीज़ ते वसेगी ना, मैं माड़ा बोलदा, मैं इहनूं गलत बोलदा, ये अगों फिर भी मैनूं जी करके बुला रहा, मैं इहनूं भैड़ा बोल रहा,
ਇਹ ਫਿਰ ਵੀ ਮੈਨੂੰ ਜੀ ਕਹਿ ਰਿਹਾ ਹੈ, ਇਹ ਫਿਰ ਵੀ ਮੇਰਾ ਸਤਿਕਾਰ ਕਰੀ ਜਾ ਰਿਹਾ। ਅਗਲਾ ਤੁਹਾਨੂੰ ਜੀ ਕਹਿਣਾ ਸ਼ੁਰੂ ਕਰ ਦੂਗਾ। ਮੈਂ ਛੋਟੀ ਜਿਹੀ ਉਦਾਹਰਣ ਮੈਨੂੰ ਹੋਰ ਚੇਤੇ ਆ ਗਈ। ਵੇਖੋ ਜਿੱਦਾਂ ਦੇ ਆਪਾਂ ਬਦਲਾਂਗੇ ਨਾ, ਉਦਾਂ ਦਾ ਹੀ ਸਾਰਾ ਹੋ ਜਾਏਗਾ। ਲੜਕੀ ਦਾ ਨਵਾਂ ਨਵਾਂ ਵਿਆਹ ਹੋਇਆ, ਸਹੁਰੇ ਘਰ ਦੇ ਵਿੱਚ ਆਈ ਅਤੇ ਇੱਕ ਆਦਤ ਹੁੰਦੀ ਆ ਵੈਸੇ ਸੱਸ ਨੂੰ ਥੋੜ੍ਹਾ ਜਿਹਾ ਰੋਹ ਪਾਉਣਾ ਵੀ ਮੈਂ ਇਸ ਘਰ ਦੇ ਵਿੱਚ ਅੱਜ ਤੋਂ 25-30 ਸਾਲ ਪਹਿਲਾਂ ਆਈ ਹਾਂ, ਮੇਰਾ ਇਸ ਘਰ ਦੇ ਵਿੱਚ ਜ਼ਿਆਦਾ ਅਧਿਕਾਰ ਆ। ਇਹ ਕੁਦਰਤੀ ਆ, ਇਹ ਕੁਦਰਤੀ ਚੀਜ਼ ਆ। ਉਹਨੂੰ ਲੱਗਦਾ ਵੀ ਮੇਰਾ ਅਧਿਕਾਰ ਜ਼ਿਆਦਾ ਏ ਅਤੇ ਸਾਰੀ ਮੇਰੀ ਗੱਲ ਚੱਲੇ। ਹੁਣ ਨੌਂ ਨਵੀਂ ਆਈ ਆ, ਥੋੜ੍ਹੇ ਕੁ ਦਿਨ 'ਤੇ ਚੱਲਿਆ, ਥੋੜ੍ਹੇ ਕੁ ਦਿਨਾਂ ਬਾਅਦ ਨੌਂ ਨੂੰ ਲੱਗਾ ਵੀ ਕੁਝ ਜ਼ਿਆਦਾ ਹੀ ਹੁਕਮ ਚੱਲ ਰਹੇ ਆ। ਉਹ ਆਪਣੇ ਪੇਕੇ ਘਰ ਆਈ, ਪਿਤਾ ਵੈਦ ਆ ਅਤੇ ਪਿਤਾ ਨੂੰ ਆਣ ਕੇ ਕਹਿੰਦੀ ਆ ਵੀ ਮੈਂ ਬੜੀ ਦੁਖੀ ਹਾਂ ਆਪਣੀ ਸੱਸ ਤੋਂ, ਬੜਾ ਤੰਗ ਕਰਦੀ ਆ, ਛੋਟੀ ਛੋਟੀ ਗੱਲ 'ਤੇ ਮੈਨੂੰ ਟੋਕਦੀ ਆ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਇੱਦਾਂ ਕਰਨਾ ਸੀ, ਇੱਦਾਂ ਕਰਨਾ। ਆਦਤ ਹੁੰਦੀ ਆ ਸਾਡੀ। ਨੌਂ ਧੀ ਨੂੰ ਆਪਾਂ ਸਮਝਾਉਂਦੇ ਵੀ ਹਾਂ ਅਤੇ ਅਗਲੇ ਨੂੰ ਲੱਗਦਾ ਵੀ ਨਹੀਂ ਕੁਝ ਜ਼ਿਆਦਾ, ਕਿਉਂਕਿ ਨਵਾਂ ਨਵਾਂ ਆਇਆ ਨਾ, ਘਰ ਬਦਲਿਆ, ਸਾਰਾ ਕੁਝ ਬਦਲਿਆ, ਮਾਹੌਲ ਬਦਲਿਆ ਏ। ਮਾਂ ਭਾਵੇਂ ਚਪੇੜਾਂ ਵੀ ਮਾਰਦੇ ਆਪਾਂ ਜਰ ਜਾਂਦੇ ਹਾਂ, ਪਰ ਸੱਸ ਜੀ ਕਿਤੇ ਕੰਮ ਕਹਿ ਦੇ ਆਪਾਂ ਉਹ ਵੀ ਨਹੀਂ ਬਰਦਾਸ਼ਤ ਕਰਦੇ। ਥੋੜ੍ਹਾ ਜਿਹਾ ਦੋਵੇਂ ਪਾਸੇ ਇੰਨਾ ਕੁ ਫਰਕ ਹੁੰਦਾ। ਬਾਪ ਨੂੰ ਕਹਿਣ ਲੱਗੀ ਵੀ ਮੈਂ ਚਾਹੁੰਦੀ ਹਾਂ ਕਿ ਸੱਸ ਦਾ ਕੰਮ ਹੀ ਨਿਬੜਿਆ ਜਾਵੇ, ਤੁਸੀਂ ਵੈਦ ਹੋ, ਤੁਸੀਂ ਡਾਕਟਰ ਹੋ, ਚੰਗੇ ਹਕੀਮ ਹੋ, ਕੋਈ ਇੱਦਾਂ ਦੀ ਦਵਾਈ ਦਿਓ ਹਾਂ ਵੀ ਸੱਸ ਵੀ ਖਤਮ ਹੋ ਜੇ ਅਤੇ ਪਤਾ ਉਹਨਾਂ ਲੱਗੇ। ਬਾਪ ਸਿਆਣਾ ਸੀ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਇੱਦਾਂ ਦਾ ਜ਼ਹਿਰ ਦੇਵਾਂਗਾ ਵੀ 6 ਮਹੀਨੇ ਤੱਕ ਤੇਰੀ ਸੱਸ ਮੁੱਕ ਜੂਗੀ। ਆਹ ਮੈਂ ਥੋੜ੍ਹਾ ਜਿਹਾ ਇੱਕ ਚੂਰਨ ਬਣਾ ਕੇ ਤੈਨੂੰ ਦੇਣਾ, ਰੋਟੀ ਖਾਣ ਤੋਂ ਬਾਅਦ ਆਪਣੀ ਸੱਸ ਨੂੰ ਦੇ ਦੀ। ਅਤੇ ਇੱਕ ਗੱਲ ਚੇਤੇ ਰੱਖੀ, ਇਹ 6 ਮਹੀਨਿਆਂ ਦੇ ਵਿੱਚ ਤੂੰ ਆਪਣੀ ਸੱਸ ਦੇ ਨਾਲ ਵਿਵਹਾਰ ਬਹੁਤ ਚੰਗਾ ਕਰਨਾ ਤਾਂ ਕਿ ਦੁਨੀਆਂ ਨੂੰ ਕੋਈ ਸ਼ੱਕ ਨਾ ਹੋਵੇ ਤੇਰੇ 'ਤੇ, ਜਿੱਦਣ ਮਰਜ਼ੀ ਸ਼ੱਕ ਨਾ ਹੋਵੇ। ਹੁਣ 6 ਮਹੀਨੇ ਉਹ ਨੌਂ ਨੇ ਪੂਰੀ ਸੇਵਾ ਕੀਤੀ, ਰੋਟੀ ਖਾਣ ਤੋਂ ਬਾਅਦ ਚੁਰਨ ਦੇਣਾ ਅਤੇ ਮਨ ਦੇ ਵਿੱਚ ਸੋਚਣਾ ਵੀ 6 ਮਹੀਨਿਆਂ ਨੂੰ ਮੁੱਕ ਜਾਣਾ, ਚੱਲ ਇਹਦੀ ਮਾਤਾ ਦੀ ਸੇਵਾ ਕਰਦੇ, ਲੱਤਾਂ ਵੀ ਕੁੱਟਣੀਆਂ, ਜੋ ਉਹਨੇ ਕਹਿਣਾ ਜੀ ਕਰਕੇ ਬੁਲਾਉਣਾ। 4 ਮਹੀਨੇ ਕੁ ਲੰਘੇ, 2 ਮਹੀਨੇ ਅਜੇ ਪਏ ਨੇ, ਹੁਣ ਸੱਸ ਦਾ ਵੀ ਵਿਵਹਾਰ ਬਦਲ ਗਿਆ। ਜਦੋਂ 9 ਲੱਤਾਂ ਘੁੱਟ ਰਹੀ ਆ, 9 ਸੇਵਾ ਕਰ ਰਹੀ ਆ, 9 ਸੱਸ ਅੱਗੋਂ ਕੁਝ ਕਹਿੰਦੀ ਆ, ਉਹ ਫਿਰ ਵੀ ਮੰਮੀ ਜੀ ਕਹਿ ਕੇ ਬੁਲਾਉਂਦੀ, ਮੰਮੀ ਜੀ ਠੀਕ ਆ ਜੀ। ਜੋ ਮਾਂ ਕਹਿ ਰਹੀ ਹੈ, ਸੱਸ ਕਹਿ ਰਹੀ ਆ, 9 ਨੇ ਉੱਦਾਂ ਹੀ ਮੰਨਣਾ ਸ਼ੁਰੂ ਕਰਤਾ। 9 ਹੁਣ ਜਦੋਂ 9 ਚ ਬਦਲਾਅ ਆਇਆ, 9 ਹਰ ਗੱਲ ਮੰਨ ਰਹੀ ਆ, ਸਤਿਕਾਰ ਕਰ ਰਹੀ ਆ, ਸੱਸ 'ਚ ਵੀ ਬਦਲਾਅ ਆਉਣਾ ਜ਼ਰੂਰੀ ਆ, ਆਉਣਾ ਸੁਭਾਵਿਕ ਆ। ਜਦੋਂ ਇੱਕ ਘਰ ਦਾ ਜੀ ਤੁਹਾਡੇ ਨਾਲ ਚੰਗਾ ਵਿਵਹਾਰ ਕਰ ਰਿਹਾ, ਦੂਜਾ ਕਿੰਨੇ ਕੁ ਦਿਨ ਕਰੇਗਾ ਤੁਹਾਡੇ ਨਾਲ ਮਾੜਾ? ਬਦਲਣਾ ਤਾਂ ਆਇਆ ਨਾ, ਸੱਸ ਦਾ ਵੀ ਸੁਭਾਅ ਬਦਲ ਗਿਆ, ਉਹਨੂੰ ਵੀ ਧੀ ਨਜ਼ਰ ਆਉਣ ਲੱਗ ਪਈ ਵੀ ਧੀ ਆ, ਮੇਰੀ ਧੀਆਂ ਤੋਂ ਵੱਧ ਮੇਰੀ ਸੇਵਾ ਕਰ ਰਹੀ ਆ। ਉਹਦਾ ਸੁਭਾਅ ਉੱਦਾਂ ਦਾ ਹੋ ਗਿਆ, ਉਹਦਾ ਵੀ ਸੁਭਾਅ ਨਰਮ ਹੋ ਗਿਆ। 6 ਮਹੀਨੇ ਆਉਣ ਵਾਲੇ ਨੇ, ਉਦੋਂ ਤੱਕ ਮਾਵਾਂ ਧੀਆਂ ਤੋਂ ਵੱਧ ਪਿਆਰ ਬਣ ਗਿਆ ਦੋਵਾਂ ਦੇ ਵਿੱਚ। ਫਿਰ ਬਾਪ ਦੇ ਕੋਲੋਂ ਆਈ, ਕਹਿੰਦੀ ਵੀ ਪਿਤਾ ਜੀ, ਮੇਰੀ ਸੱਸ ਚੰਗੀ ਬੜੀ ਆ, ਮੇਰੇ ਨਾਲ ਤਾਂ ਪਿਆਰ ਹੀ, ਮਾਂ ਤੋਂ ਵੱਧ ਪਿਆਰ ਮੇਰੇ ਨਾਲ ਕਰਦੀ ਆ, ਅਤੇ ਜਿਹੜਾ ਤੁਸੀਂ ਜ਼ਹਿਰ ਦੇ ਰਹੇ ਸੀ ਮੈਂ ਰੋਜ਼ ਦਿੰਦੀ ਰਹੀ ਉਹ ਚੋਰ ਨੂੰ, ਉਹਦਾ ਇਲਾਜ ਦੱਸੋ, ਮੈਂ ਨਹੀਂ ਚਾਹੁੰਦੀ ਵੀ ਇਹ ਮਰ ਜਾਵੇ, ਤੁਸੀਂ ਮੈਨੂੰ ਇਲਾਜ ਦੱਸੋ। ਬਾਪੂ ਸਿਆਣਾ ਸੀ, ਉਹਨੇ ਹੱਸ ਕੇ ਕਿਹਾ, ਕਹਿੰਦਾ ਧੀਏ ਕੁਝ ਨਹੀਂ, ਕੁਝ ਨਹੀਂ ਹੋਣਾ ਤੇਰੀ ਸੱਸ ਨੂੰ, ਉਹ ਕੁਝ ਨਹੀਂ, ਮੈਂ ਇੱਕ ਚੂਰਨ ਬਣਾ ਕੇ ਦਿੱਤਾ ਸੀ ਜਿਹੜਾ ਭੋਜਨ ਪਚ ਜਾਵੇ, ਵਾਹਿਗੁਰੂ, ਤੇਰੀ ਸੱਸ ਨੂੰ ਕੁਝ ਨਹੀਂ ਹੋਣਾ, ਉਹ ਸਿਰਫ ਇੱਕ ਚੂਰਨ ਸੀ, ਉਹਦਾ ਹਾਜ਼ਮਾ ਠੀਕ ਰਵੇ, ਇਲਾਜ ਜ਼ਹਿਰ ਇਹ ਸੀ ਜਿਹੜਾ ਤੇਰੇ ਅੰਦਰ ਭਰਿਆ ਸੀ, ਆਪਣੀ ਸੱਸ ਦੇ ਪ੍ਰਤੀ ਸਿਰਫ ਉਹ ਪਿਆਰ ਦੇ ਨਾਲ ਮੈਂ ਖਤਮ ਕਰਨ ਵਾਸਤੇ ਸਾਰਾ ਕੁਝ ਕੀਤਾ, ਤੇਰੀ ਦ੍ਰਿਸ਼ਟੀ ਬਦਲੀ ਅਤੇ ਤੇਰੇ ਵਾਸਤੇ ਸਾਰੀ ਸ੍ਰਿਸ਼ਟੀ ਬਦਲ ਗਈ। ਜਿੱਦਾਂ ਦੀ ਸਾਡੀ ਦ੍ਰਿਸ਼ਟੀ ਆ, ਉੱਦਾਂ ਦੀ ਸਾਨੂੰ ਸ੍ਰਿਸ਼ਟੀ ਨਜ਼ਰ ਆਉਣੀ ਆ, ਤੁਸੀਂ ਆਪਣੀ ਦ੍ਰਿਸ਼ਟੀ ਬਦਲੋ, ਤੁਹਾਨੂੰ ਸੰਸਾਰ ਬਦਲਿਆ ਬਦਲਿਆ ਨਜ਼ਰ ਆਵੇਗਾ। ਜਿੱਦਾਂ ਦੀ ਦ੍ਰਿਸ਼ਟੀ ਕਰ ਲਓਗੇ, ਭੈੜੀ ਕਰ ਲਓਗੇ,
ਤੁਹਾਨੂੰ ਸਾਰੇ ਭੈੜੇ ਨਜ਼ਰ ਆਉਣੇ ਨੇ। ਜੇ ਦ੍ਰਿਸ਼ਟੀ ਚੰਗੀ ਕਰ ਲਓਗੇ ਤੇ ਸਾਰਾ ਸੰਸਾਰ ਹੀ ਗੁਰਮੁਖ ਨਜ਼ਰ ਆਵੇਗਾ ਜੀ। ਸਤਿਗੁਰ ਕਹਾ ਭਾਣਾ ਚਿਤਨਾ ਆਵੇ ਆਪਣੇ ਸੁਆਏ ਫਿਰਾਏ। ਹੁਣ ਗੁਰੂ ਦੇ ਅੰਦਰ ਗਿਆਨ ਨਹੀਂ ਹੈਗਾ ਤੇ ਕਹਿੰਦੇ ਸਤਿਗੁਰ ਕਾ ਭਾਣਾ ਚੇਤਨਾ ਆਵੇ। ਸਤਿਗੁਰੂ ਦਾ ਹੁਕਮ ਮਨ 'ਚ ਚੇਤੇ ਨਹੀਂ ਆਉਂਦਾ। ਗੁਰੂ ਦਾ ਹੁਕਮ, ਗੁਰੂ ਦਾ ਉਪਦੇਸ਼, ਗੁਰੂ ਦੇ ਭਾਣੇ ਨੂੰ ਮਨ ਦੇ ਵਿੱਚ ਮੰਨਿਆ ਨਹੀਂ, ਆਪਣੇ ਸਵਾਏ ਫਿਰਾਹੀ ਆਪਣੇ ਲੋਭ ਦੇ ਵਿੱਚ ਗ੍ਰਸਿਆ ਹੋਇਆ ਫਿਰਦਾ ਰਹਿੰਦਾ ਹੈ ਜੀ। ਕਿਰਪਾ ਕਰੇ ਜੇ ਆਪਣੀ ਤਾਂ ਨਾਨਕ ਸ਼ਬਦ ਸਮਾਹੀ। ਤੇ ਜੇ ਐਸੇ ਮਨੁੱਖ ਦੇ ਉੱਤੇ ਕਿਤੇ ਗੁਰੂ ਕਿਰਪਾ ਕਰ ਦੇਵੇ, ਕਿਰਪਾ ਕਰੇ ਜੇ ਆਪਣੀ। ਮੈਂ ਫਿਰ ਇੱਕ ਬੇਨਤੀ ਕਰਾਂ, ਮੈਂ ਅੱਗੇ ਵੀ ਬਹੁਤ ਵਾਰ ਬੇਨਤੀ ਕੀਤੀ, ਆਪਾਂ ਕਿਤੇ ਇਹ ਨਾ ਸਮਝ ਲਈਏ ਵੀ ਗੁਰੂ ਨਹੀਂ ਕਿਰਪਾ ਕਰਦਾ। ਸ਼ਬਦ ਜ਼ਰੂਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਵਰਤਿਆ, ਕਿਰਪਾ ਕਰੇ ਜੇ ਆਪਣੀ, ਜੇ ਉਹ ਆਪਣੀ ਕਿਰਪਾ ਕਰ ਦੇਵੇ, ਆਪਣੀ ਬਖਸ਼ਿਸ਼ ਕਰ ਦੇਵੇ, ਆਪਣੀ ਰਹਿਮਤ ਵਰਤਾ ਦੇਵੇ, ਤਾਂ ਉਹ ਸ਼ਬਦ ਦੇ ਨਾਲ ਜੁੜ ਜਾਂਦਾ, ਸ਼ਬਦ ਦੇ ਵਿੱਚ ਸਮਾ ਜਾਂਦਾ ਹੈ। ਪਰ ਕਿਤੇ ਆਪਾਂ ਇਹ ਨਾ ਸੋਚੀਏ ਵੀ ਜੇ ਆਪਾਂ ਸ਼ਬਦ ਦੇ ਨਾਲ ਜੁੜੇ ਨਹੀਂ, ਗੁਰੂ ਕਿਰਪਾ ਨਹੀਂ ਕਰ ਰਿਹਾ, ਗੁਰੂ ਦੀ ਕਿਰਪਾ ਨਹੀਂ ਹੋਈ। ਆਪਾਂ ਦੇਖ ਕਹਿ ਦਿੰਦੇ ਕਈ ਵਾਰੀ ਗੁਰੂ ਕਿਰਪਾ ਹੀ ਨਹੀਂ ਕਰਦਾ ਜੀ, ਗੁਰੂ ਕਿਰਪਾ ਕਰੇ ਆਪਾਂ ਵੀ ਬਾਣੀ ਪੜ੍ਹੀਏ। ਗੁਰੂ ਕਿਰਪਾ ਕਰ ਰਿਹਾ ਏ ਅਤੇ ਲਗਾਤਾਰ ਕਰ ਰਿਹਾ ਅਤੇ ਸਾਰਿਆਂ 'ਤੇ ਕਰ ਰਿਹਾ, ਇਹ ਉਹਦੀ ਕਿਰਪਾ ਹੀ ਆ। ਤੂੰ ਚੱਲ ਰਿਹਾ ਏ ਅਤੇ ਉਹਦੀ ਕਿਰਪਾ ਏ, ਬੋਲ ਰਿਹਾ ਅਤੇ ਉਹਦੀ ਕਿਰਪਾ ਏ, ਵੇਖ ਰਿਹਾ ਏ ਅਤੇ ਕਿਰਪਾ ਏ। ਤੈਨੂੰ ਉਹਨੇ ਸੋਚਣ ਵਾਸਤੇ ਦਿਮਾਗ ਦੇ ਦਿੱਤਾ, ਇਹਦੇ ਤੋਂ ਵੱਡੀ ਕਿਰਪਾ ਕੀ ਆ? ਆਪਣੇ ਚੰਗੇ ਅਤੇ ਮਾੜੇ ਦੀ ਸੋਚ ਤਾਂ ਸਹੀ, ਬਰਸਾਤ ਹੋ ਰਹੀ ਉਹਦੀ ਕਿਰਪਾ ਦੀ। ਬਸ ਆਪਣੀ ਮਤ ਦੇ ਭਾਂਡੇ ਨੂੰ ਸਿੱਧਾ ਕਰ, ਮਤ ਦਾ ਭਾਂਡਾ ਉਹਦੇ ਗਿਆਨ ਦੇ ਨਾਲ ਭਰ ਜਾਏਗਾ। ਤੂੰ ਤਾਂ ਮਤ ਦਾ ਭਾਂਡਾ ਹੀ ਪੁੱਠਾ ਕੀਤਾ ਹੋਇਆ ਜਿਹਦੇ ਨਾਲ ਅੰਦਰ ਗਿਆਨ ਦੀ ਇੱਕ ਵੀ ਬੂੰਦ ਨਹੀਂ ਆਈ ਅਤੇ ਅੰਦਰ ਅਗਿਆਨ ਦੇ ਨਾਲ ਭਰਿਆ ਪਿਆ। ਕਿਰਪਾ ਕਰ, ਉਹ ਕਰਦਾ ਏ, ਉਹ ਮੀਂਹ ਵਰਤਾਉਂਦਾ ਏ ਅਤੇ ਸਾਰਿਆਂ 'ਤੇ ਵਰਸਾ ਰਿਹਾ, ਕੋਈ ਇੱਦਾਂ ਦਾ ਨਹੀਂ। ਉਹ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ, ਉਹ ਨਹੀਂ ਕਿ ਫਲਾਣੇ 'ਤੇ ਕਿਰਪਾ ਕਰਤੀ, ਉਹ ਬਾਣੀ ਪੜ੍ਹਨ ਲੱਗ ਪਿਆ, ਗੁਰੂ ਦੇ ਨਾਲ ਜੁੜ ਗਿਆ ਅਤੇ ਸਾਡੇ 'ਤੇ ਕਿਰਪਾ ਨਹੀਂ ਕੀਤੀ, ਉਹਨੇ ਵਿਤਕਰਾ ਨਹੀਂ ਕੀਤਾ, ਕਿਰਪਾ ਤੇਰੇ 'ਤੇ ਵੀ ਕਰ ਰਿਹਾ ਏ। ਬਸ ਤੂੰ ਉਹਦੀ ਬਖਸ਼ਿਸ਼ ਦਾ ਪਾਤਰ ਨਹੀਂ ਬਣ ਰਿਹਾ, ਤੂੰ ਆਪਣੀ ਮਤ ਦਾ ਭਾਂਡਾ ਸਿੱਧਾ ਹੀ ਨਹੀਂ ਕਰ ਰਿਹਾ। ਮੈਂ ਇੱਕ ਉਦਾਹਰਣ ਬੜੀ ਵਾਰੀ ਆਪ ਜੀ ਦੇ ਨਾਲ ਵੀ ਸਾਂਝੀ ਕੀਤੀ ਹੋਊਗੀ, ਮੈਂ ਫਿਰ ਕਰਦਾ। ਬਾਪ ਦੇ ਦੋ ਪੁੱਤਰ ਹੁੰਦੇ ਆ ਨਾ, ਇੱਕ ਜਿਹੜਾ ਕਹਿਣੇ 'ਚ ਚੱਲਦਾ, ਬਾਪੂ ਉਹਨੂੰ ਸਾਰਾ ਕੁਝ ਹੀ ਦੇ ਦਿੰਦਾ, ਜਿਹੜਾ ਕਹਿਣੇ ਤੋਂ ਬਾਹਰ ਆ ਬਾਪੂ ਉਹਨੂੰ ਕੁਝ ਵੀ ਨਹੀਂ ਦਿੰਦਾ, ਬੇਦਖਲ ਕਰ ਦਿੰਦਾ ਹੈ। ਉਹਦੇ ਹੁਕਮ 'ਚ ਚੱਲ, ਉਹਦੇ ਹੁਕਮ 'ਚ ਚੱਲਣ ਦਾ ਯਤਨ ਕਰ, ਕਿਰਪਾ ਉਹਨੇ ਆਪੇ ਕਰ ਦੇਣੀ, ਉਦਮ 'ਤੇ ਕਰ। ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਜਿਹੜਾ ਇੱਕ ਕਦਮ ਚੱਲਦਾ ਹੈ ਗੁਰੂ ਕਰੋੜਾਂ ਕਦਮ ਲੈਣ ਵਾਸਤੇ ਆਉਂਦਾ, ਪਰ ਸ਼ਰਤ ਇਹ ਆ ਤੈਨੂੰ ਇੱਕ ਕਦਮ ਚੱਲਣਾ ਪਵੇਗਾ, ਇੱਕ ਕਦਮ ਚੱਲਣਾ ਪਵੇਗਾ। ਇੱਕ ਕਦਮ ਚੱਲੇਗਾ ਤੇ ਗੁਰੂ ਕਰੋੜਾਂ ਕਦਮ ਲੈਣ ਆਊਗਾ, ਉਹ ਕਰੋੜਾਂ ਕਦਮ ਲੈਣ ਤਾਂ ਆਊਗਾ ਜੇ ਤੂੰ ਇੱਕ ਕਦਮ ਚੱਲੇਗਾ, ਤੇ ਉਹ ਬਖਸ਼ਿਸ਼ਾਂ ਦਾ ਮੀਂਹ ਤਾਂ ਵਰਤਾਏਗਾ ਜੇ ਤੂੰ ਉਹਦੇ ਭਾਣੇ 'ਚ ਚੱਲਣ ਦਾ ਯਤਨ ਕਰੇਗਾ। ਤੂੰ ਯਤਨ ਕਰ, ਚਲਾ ਉਹਨੇ ਆਪੇ ਲੈਣਾ। ਤੇ ਇੰਨੀ ਗੱਲ ਪੱਕੀ ਜੇ ਸਾਧ ਸੰਗਤ, ਉਹਦੀ ਕਿਰਪਾ ਤੋਂ ਬਿਨਾਂ ਨਾਮ ਨਹੀਂ ਜਪਿਆ ਜਾ ਸਕਦਾ, ਉਹਦੀ ਬਖਸ਼ਿਸ਼ ਤੋਂ ਬਿਨਾਂ ਬਾਣੀ ਨੂੰ ਕਮਾਇਆ ਨਹੀਂ ਜਾ ਸਕਦਾ। ਉਹ ਹੀ ਕਿਰਪਾ ਕਰੇ ਅਤੇ ਰਹਿਮਤ ਕਰੀਏ। ਆਪਾਂ ਅੰਮ੍ਰਿਤਧਾਰੀ, ਆਪਾਂ ਕਹਿੰਦੇ ਨਾ ਕਈ ਵਾਰੀ ਸਾਡੇ ਕੋਲੋਂ ਅੰਮ੍ਰਿਤ ਛਕਣ ਵਾਸਤੇ ਬੇਨਤੀ ਕਰੀ, ਜੀ ਮਰਿਆਦਾ ਨਹੀਂ ਨਿਭਣੀ। ਆਪਾਂ ਕੌਣ ਆ ਮਰਿਆਦਾ ਨਿਭਾਉਣ ਵਾਲੇ? ਆਪਾਂ ਕੌਣ ਆ? ਸਾਡੇ 'ਚ ਇੰਨੀ ਤਾਕਤ ਹੈਗੀ ਆਪਾਂ ਰਹਿਤ ਰੱਖ ਸਕੀਏ, ਆਪਾਂ ਮਰਿਆਦਾ ਨਿਭਾ ਸਕੀਏ? ਸਾਡੇ ਅੰਦਰ ਕੋਈ ਤਾਕਤ ਨਹੀਂ। ਪਰ ਅੰਮ੍ਰਿਤ ਛਕ ਕੇ ਗੁਰੂ ਦੇ ਅੱਗੇ ਇੱਕ ਅਰਦਾਸ ਕਰ, ਪਾਤਸ਼ਾਹ ਜੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ ਹੋ, ਤੂੰ ਇਹ ਅੰਮ੍ਰਿਤ ਦੀ ਦਾਤ ਬਖਸ਼ੀ ਆ, ਹੁਣ ਰਹਿਤ ਵੀ ਤੂੰ ਰਖਾ ਲਈ, ਤੂੰ ਆਪ ਕਿਰਪਾ ਕਰੀ। ਕਿਰਪਾ ਉਹਨੇ ਕਰਨੀ ਆ, ਪਰ ਤੂੰ ਇੱਕ ਕਦਮ ਚੱਲ ਤੇ ਸਹੀ, ਉਹਦੇ ਘਰ ਵੱਲ ਪੁੱਟ ਤੇ ਸਹੀ। ਜੇ ਇੱਕ ਕਦਮ ਪੁੱਟੇਗਾ ਤੇ ਉਹ ਆਪੇ ਕਿਰਪਾ ਕਰਕੇ ਆਪਣੇ ਸ਼ਬਦ ਦੇ ਵਿੱਚ ਸਮਾ ਲਏਗਾ ਜੀ। ਮਹੱਲਾ ਚੌਥਾ ਮਨਮੁਖ ਮਾਇਆ ਮੋਹ ਵਿਆਪੇ।
दूजे पाए मनवा तेरे नाहे। जिहड़ा मनमुख आ मन दे पिछे जिन्हें अपना मूँह मन दे वल कीता होया, मुख दा अर्थ है मूँह, मत जिन्हें मन दे वल कीती हुई आ, जिहड़ा कहिंदा है मन नहीं करदा बाणी पढ़ी है जी, अजे मन नहीं मानदा, तो गुरमुख होवा जिन्हें अपना मुख गुरु दे वल कीता होया। हुण मनमुख मंदा की आ, माया मोह व्यापे, माया दे मोह दे नाल व्यापिया होया, ते कहिंदे दूजे पाए मनुआ थिर नाहीं। दूजे दे नाल प्यार आ ना, गुरु दे नाल प्यार नहीं, उहदा गुरु दे उत्ते भरोसा नहीं, गुरु दे नाल प्रीत नहीं, ते जिहड़ा मनुआ है ना मन है, ये फिर टिकदा भी नहीं। मन टिकदा क्यों नहीं? क्योंकि गुरु दे नाल प्रेम नहीं। जदों गुरु दे नाल प्रेम होएगा, जदों गुरु दे नाल गुरु दी बाणी दे नाल प्रेम हो गया, मन भी टिकन लग पेगा। अजे ते मन ते माया दे विच अजे करते जपजी साहब रहा, ते मन दे विच बिजनेस दीआं गल्लां सोच रहा वी फलाने नूं इन्ने पैसे देने आ, इन्ना व्याज लै के इन्ने वापस आउणगे, आह काम करांगा ते इन्ने आउणगे, कर जपजी साहब रहा हुंदा पर चलण दे अंदर वपार रहा हुंदा। जिदन प्रतीत गुरु दे नाल होई, जिदन गुरु दे नाल प्यार हो गया, मन भी टिकेगा। अजे ते प्यार ही दूजे दे नाल आ, तां ही कहिंदे मनुआ थिर नहीं रहिंदा जी। अंदन जलते रहे दिन राती, हों मैं कपे कपाहे। अन दिन दा अर्थ है दिन ते रात, अन दर्थ रात, दिन दर्थ दिन, अन दिन दिन ते रात, दिन रात की है जी, जलत रहे दिन रात सड़दे ने, ते कहिंदे दिन राती होमै खपै खपाही, अपने होमे दे विच सपदे खपदे रहिंदे, अंदर चार छिलड़ा आ गईआं ते अंदर अपने आप ही अंदर हंकार आ, हंकार दे विच ही सड़दा है। कई बारी वेखीए ना किसी के कोलों चार छिलड़ा आउण ते बुलाउणा छड्ड दिंदा किसे नूं, पहलां सारिआं नूं फतेह बुलाउंदा होऊगा, गुरु ने कृपा कीती आ, रहमत कीती आ, कम चंगा चलिया, बच्चे चंगे सैट हो गए आ, चार छिलड़ां घर च आ गईआं, ते जिहड़ा अगे फतेह बुलाउंदा सी हुण कई वारी फतेह दा जवाब भी नहीं दिंदा, अंदर होमे आ गया ना भी मैं उच्चा मैं वड्डा मैं क्यों बुलावा इन्हां नूं। कहिंदे माया दे विच दिन रात सड़दे रहिंदे ने, ते होमे दे विच खपे पए ने, अंदर हंकार ही इन्ना क पल के बैठे ने, अपने आप दे विच ही खिजदे रहिंदे हन जी। अंतर लोभ महागुबारा, तिनके निकट न कोई जाहे। कहिंदे अंतर अंदर की है जी, लोभ महा गुबारा, बहुत ज़्यादा अंदर लालच आ, अंदर लालच आ, ते कहिंदे तिनकै निकट ना कोई जाहे, उन्हां दे नेड़े भी कोई नहीं जाता, अंदर लालची है ना, अंदर लालच आ, ते कोई भी जिहड़ा गुरमुख हा ऐसे भैड़े मनुख दे कोल जाण वास्ते तैयार नहीं हुंदा, क्योंकि जिहड़ा गुरमुख आ ना वह जाणदा है जिद्दां दी संगत आ उदां दी रंगत आ। जिहनूं पातशाह ने बाणी दे विच भगत साहिबान कहिंदे ने, कबीर मन पंखी पयो उड उड दै दिस जाए, जो जैसी संगत मिले सो तैसो फल खाए। कहिंदे हे कबीर जी, मन पंछी आ, ये दसां दिशाहां दे वल उड़दा जांदा, इहनूं जिद्दां दी संगत मिली, यकीन करियो अज साडी नौजवान पीढ़ी भटक रही आ ना, ते मैं कई वारी कहिंदा हुंदा अज माहौल इदां दा नहीं, आपां कहीए भी इदां दा माहौल, अज माहौल इदां दा आ गया, नहीं नहीं, माहौल अज तो 500 साल पहलां भी, 1000 साल पहलां भी इदां दा सी। असीं मां बाप हाँ, असीं अपनी जिम्मेवारियों तो भज गए हाँ,
जे अपने नौजवाना बच्चियां बच्चियां दा आपां चाहुंदे आ इन्हां दा जीवन चंगा बनिया रवे तो पहली गल ए आ जदों साढ़े बच्चे बच्चा जां बच्ची उहदे दोस्त किदां दे ने उहदी परख करो। जे तुसीं चाहुंदे हो ना कि साडा बच्चा चंगी संगत दे विच जुड़िया रवे वह गुरसिक्खी नूं कमा सके वह भैड़ियां आदतों तो बच सके उहदा जीवन उच्चा होवे तो पहली गल माँ बाप नूं यह ख्याल रखना चाहीदा उहदे दोस्त मित्र किदां दे ने बच्ची आ उहदियां सहेलियां किदां दीआं ने जिद्दां दी संगत होएगी उदां दी रंगत चढ़ेगी। जे ते तुहाडे बच्चे दा इदां दी संगत दे विच आ कि जिहड़े रोज़ गुरु घर दे विच जांदे ने जिन्हां बच्चियां ने सहज पाठ रख्या होऊगा गुरु दी गल हुंदी होएगी तुहाडा बच्चा गुरु घर नहीं भी आउंदा यकीन करके जाणिओ जे उहदे दोस्त गुरु घर जाण वाले होणगे ना तुहाडे बच्चे नूं उदां दी रंगत चढ़ जूगी उहनां दे नाल लग के वह भी सेवा करन आऊगा। बहुतात गिनती दे विच इदां दे परिवार मिलदे ने कहिंदे ते दोस्त बड़े चंगे आ ਇਹ ਗੁਰਦੁਆਰੇ ਨਹੀਂ ਸੀ ਜਾਂਦਾ ਹੁਣ ਹਰ ਐਤਵਾਰ ਸੇਵਾ ਕਰਦਾ ਉੱਥੇ ਜਾ ਕੇ ਰੰਗ ਚੜ੍ਹ ਗਿਆ ਨਾ ਜਿੱਦਾਂ ਦੀ ਸੰਗਤ ਆ ਉਦਾਂ ਦੀ ਰੰਗਤ ਆ ਅਤੇ ਜੇ ਦੋਸਤ ਮਿੱਤਰ ਹੀ ਉਦਾਂ ਦੇ ਨੇ ਕਲੱਬਾਂ 'ਚ ਜਾਣ ਵਾਲੇ ਪੱਬਾਂ 'ਚ ਜਾਣ ਵਾਲੇ ਨਸ਼ਾ ਕਰਨ ਵਾਲੇ ਤੁਸੀਂ ਜਿੰਨਾ ਮਰਜ਼ੀ ਕਹੀ ਜਾਓ ਸਾਡਾ ਬੱਚਾ ਨਹੀਂ ਨਸ਼ਾ ਕਰਦਾ ਜੀ ਉਹਨੂੰ ਉਹ ਸੰਗਤ ਦਾ ਰੰਗ ਚੜ੍ਹ ਹੀ ਜਾਣਾ ਹੈ। ਜੇ ਆਪਾਂ अपने बच्चों चाहते हैं ना साढ़े बच्चों का भविख चंगा बने तो उन्होंने दोस्त भी चंगे बनाने का यतन करो अपने बच्चों की देखभाल करो कि दोस्त मित्रां दे नाल रहिंदे ने कि दोस्त मित्र ने क्लास किहदे नाल इहदा उठना बैठना है। जे चंगे बच्चे पढ़े लिखे बच्चे दे नाल होगा तो तुहाडा बच्चा भी इंटैलीजेंट होगा नहीं तो जे मेरे वर्गा है ही मनमुख जिहड़ा कोल बैठा उन्हें उदां दा बना देना गल्लां ही उदां दीआं चलनियां जिहनूं आपां पंजाबी दा खान जिहा खरबूजे नूं वेख के खरबूजा रंग फड़ी जांदा जिद्दां दे दरख्त ते बैठना कहिंदे इह पंछी आ मन पंछी आ इह जिद्दां दे दरख्त ते जा के बैठा उदां दा इहनें फल खा लैणा। जे गुरमुखां वाले दरख्त ते आ के बैठूगा ते इहनें गुरू दी बाणी दा फल खाणा ते जे बैठा मनमुखां लागे आ जे बैठा ही आउंदा ते आ भैड़ी मत वालिआं दे लागे आ ਉਦਾਂ ਦੀਆਂ ਗੱਲਾਂ ਸੁਣਨੀਆਂ ਅਤੇ ਮਨ 'ਤੇ ਅਸਰ ਵੀ ਉਦਾਂ ਦਾ ਆਉਣਾ ਅਤੇ ਮਨ ਨੇ ਬਣ ਵੀ ਉਦਾਂ ਦਾ ਜਾਣਾ। ਕਹਿੰਦੇ ਇਹ ਜਿੱਦਾਂ ਦੇ ਇਹ ਹੈ ਫਿਰ ਇਹਦੇ ਲਾਗੇ ਕੋਈ ਨਿਕਟ ਖਲੋਣ ਵਾਸਤੇ ਇਹਦੇ ਕੋਲ ਜਾਣ ਵਾਸਤੇ ਕੋਈ ਤਿਆਰ ਨਹੀਂ ਹੁੰਦਾ ਜੀ। ਆਪ ਦੁਖੇ ਸੁੱਖ ਕਬ ਨਾ ਪਾਵੈ ਜਨ ਮਰੇ ਮਰ ਜਾਏ। ਕਹਿੰਦੇ ਉਹ ਆਪ ਦੁਖੀ ਆ ਇਹ ਨਹੀਂ ਵੀ ਜਿਹੜਾ ਗੁਰੂ ਨਾਲ ਉਹ ਟੁੱਟਿਆ ਹੋਊਗਾ ਚਾਰ ਛਿਲੜਾਂ ਇਕੱਠੀਆਂ ਕਰ ਲਈਆਂ ਕਿਤੇ ਉਹਨੂੰ ਪੁੱਛੋ ਤੁਸੀਂ ਸੁਖੀ ਹੋ ਉਹ ਕਹਿੰਦਾ ਮੇਰੇ ਵਰਗਾ ਦੁਖੀ ਕੋਈ ਨਹੀਂ ਹੈ। ਦੁੱਖ ਆ ਨਾ ਦੁੱਖ ਆ ਹਰ ਇੱਕ ਨੂੰ ਦੁਖੀ ਆ ਅਤੇ ਜਿਹੜਾ ਗੁਰੂ ਤੋਂ ਟੁੱਟਿਆ ਹੋਇਆ ਮਨਮੁੱਖ ਆ ਉਹ ਕਦੀ ਸੁਖੀ ਨਹੀਂ ਹੋ ਸਕਦਾ ਕਿਉਂਕਿ ਉਹ ਪਾਣੀ 'ਚ ਚੱਲਦਾ ਹੀ ਨਹੀਂ। ਜਿਹੜਾ ਪਾਣੀ 'ਚ ਚੱਲਣ ਵਾਲਾ ਉਹਨੂੰ ਪਤਾ ਏ ਇਹ ਗੁਰੂ ਦੀਆਂ ਬਖਸ਼ਿਸ਼ਾਂ ਨੇ ਉਹ ਤਾਂ ਬੰਦ ਬੰਦ ਕਟਾਉਂਦਾ ਹੋਇਆ ਵੀ ਸੁਖੀ ਆ ਤਤੀ ਤਵੀ 'ਤੇ ਬੈਠਿਆ ਹੋਇਆ ਵੀ ਇਹ ਗਾ ਉਹ ਗਾਉਂਦਾ ਏ ਤੇਰਾ ਭਾਣਾ ਮਿੱਠਾ ਲੱਗਿਆ ਹਰ ਨਾਮ ਪਦਾਰਥ ਨਾਨਕ ਮੰਗਿਆ। ਇਹ ਤਾਂ ਸੀਸ ਕਟਾਉਣ ਲੱਗਿਆ ਵੀ ਉਹਦੇ ਭਾਣੇ 'ਚ ਆ ਬੱਚੇ ਚਾਰ ਬੱਚੇ ਸ਼ਹੀਦ ਕਰਾ ਕੇ ਵੀ ਕਹਿੰਦਾ ਏ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਇਹ ਤਾਂ ਚਾਰ ਵਾਰ ਕੇ ਵੀ ਕਹਿੰਦਾ ਏ ਇਹ ਉਹਦਾ ਭਾਣਾ ਏ ਅੰਦਰੋਂ ਬਾਹਰੋਂ ਤਨ ਕਰਕੇ ਦੁੱਖ ਆ ਤਨ ਕਰਕੇ ਗਰਮ ਰੇਤ ਸੀਸ 'ਤੇ ਪੈ ਰਹੀ ਆ ਤਨ ਕਰਕੇ ਬੰਦ ਬੰਦ ਕੱਟਿਆ ਜਾ ਰਿਹਾ ਬੰਦ ਬੰਦ ਕੱਟਣ ਵਾਲਾ ਸਰੀਰ 'ਤੇ ਦੁਖੀ ਕਰ ਬੈਠਾ ਏ ਪਰ ਮਨ ਅਜੇ ਵੀ ਸੁਖੀ ਆ ਅਤੇ ਜਿਹੜਾ ਮਨਮੁੱਖ ਆ ਉਹ ਤਨ ਕਰਕੇ ਜ਼ਰੂਰ ਸੁਖੀ ਹੋਊਗਾ ਵੀ ਪੈਸਾ ਚਾਰ ਛਿਲੜਾਂ ਹੈਗੀਆਂ ਪਰ ਮਨ ਕਰਕੇ ਕਦੀ ਸੁਖੀ ਨਹੀਂ ਹੋ ਸਕਦਾ ਮਨ ਕਰਕੇ ਕਦੀ ਨਹੀਂ ਸੁਖੀ। ਕਹਿੰਦੇ ਉਹ ਆਪ ਦੁਖੀ ਆ ਅਤੇ ਫਿਰ ਸਾਰਿਆਂ ਨੂੰ ਉਹ ਦੁਖੀ ਕਰਦਾ ਉਹ ਕਦੀ ਸੁੱਖ ਪ੍ਰਾਪਤ
ਕਰ ਹੀ ਨਹੀਂ ਸਕਦਾ ਜੀ। ਨਾਨਕ ਬਖਸ਼ ਲੈ ਪ੍ਰਭ ਸਾਚਾ ਜੇ ਗੁਰ ਚਰਨ ਚਿਤ ਲਾਹੇ। ਕਹਿੰਦੇ ਹੇ ਨਾਨਕ, ਜੇ ਗੁਰੂ ਕਿਤੇ ਬਖਸ਼ਿਸ਼ ਕਰੇ ਉਹ ਬਖਸ਼ ਲਵੇ ਤੇ, ਪ੍ਰਭ ਸੱਚਾ ਜੇ ਬਖਸ਼ ਲਵੇ ਤੇ ਆਪਣੇ ਚਰਨਾਂ ਦੇ ਨਾਲ ਉਹਦਾ ਮਨ ਜੋੜ ਦੇਵੇ ਜੇ। ਪੌੜੇ ਸੰਤ ਭਗਤ ਪਰਵਾਨ ਜੋ ਪ੍ਰਭ ਪਾਇਆ। ਉਹੀ ਸੰਤ ਉਹੀ ਭਗਤ ਪ੍ਰਵਾਨ ਆ, ਉਹਦਾ ਨਾਮ ਜਪਿਆ ਪ੍ਰਵਾਨ ਆ ਜੋ ਪ੍ਰਭ ਪਾਇਆ। ਜਿਹੜਾ ਪ੍ਰਭੂ ਨੂੰ ਚੰਗਾ ਲੱਗ ਜਾਵੇ ਤੇ, ਜਿਹੜਾ ਗੁਰੂ ਨੂੰ ਭਾ ਜਾਵੇ ਤੇ, ਗੁਰਸਿੱਖ ਉਹੀ ਆ ਜਿਹੜਾ ਗੁਰੂ ਨੂੰ ਭਾ ਗਿਆ, ਜਿਹੜਾ ਗੁਰੂ ਨੂੰ ਚੰਗਾ ਲੱਗ ਪਿਆ। ਗੁਰੂ ਪਾਤਸ਼ਾਹ ਕਹਿੰਦੇ ਨੇ ਸੋ ਸਿੱਖ ਸਖਾ ਬੰਦਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਜਿਹੜਾ ਗੁਰੂ ਦੇ ਭਾਣੇ 'ਚ ਆ ਗਿਆ, ਗੁਰੂ ਨੂੰ ਚੰਗਾ ਲੱਗ ਗਿਆ, ਉਹ ਪ੍ਰਵਾਨ ਹੋ ਗਿਆ। ਉਹ ਪ੍ਰਵਾਨ ਹੋ ਗਏ ਜਿਹੜੇ ਗੁਰੂ ਨੂੰ ਭਾਗੇ, ਜਿਹੜੇ ਗੁਰੂ ਨੂੰ ਚੰਗੇ ਲੱਗੇ, ਅਤੇ ਚੰਗੇ ਤਾਂ ਹਮੇਸ਼ਾ ਉਹੀ ਲੱਗਣਗੇ ਜਿਹੜੇ ਉਹਦੇ ਭਾਣੇ 'ਚ, ਜਿਹੜੇ ਉਹਦੇ ਹੁਕਮ 'ਚ ਚੱਲਣਗੇ। ਪਿਆਰੇ 'ਚ ਉਹੀ ਲੱਗਦੇ ਆ ਨਾ ਜਿਹੜੇ ਉਹਦੇ ਭਾਣੇ 'ਚ ਆ, ਅਤੇ ਜਿਹੜੇ ਉਹਦੇ ਭਾਣੇ 'ਚ ਨਹੀਂ। ਵਿਛੜ ਚੋਟਾਂ ਖਾਵੇ, ਵਿਛੜ ਕੇ ਚੋਟਾਂ ਹੀ ਖਾਂਦੇ ਨਾ, ਜਿਹੜੇ ਉਹਦੇ ਭਾਣੇ 'ਚ ਨਹੀਂ ਉਹ ਵਿਛੜ ਕੇ ਚੋਟਾਂ ਹੀ ਖਾਂਦੇ ਹਨ ਜੀ। ਸੇ ਵਿਚਖਣ ਜੰਤ ਜਿਨੇ ਹਰ ਧਿਆਇਆ। ਕਹਿੰਦੇ ਜਿਨ੍ਹਾਂ ਨੇ ਹਰੀ ਪ੍ਰਭੂ ਪਰਮਾਤਮਾ ਨੂੰ ਧਿਆਇਆ ਏ, ਉਹੀ ਸੋਹਣੇ ਨੇ, ਉਹੀ ਪਰਮਾਤਮਾ ਦੇ ਨਾਮ ਨੂੰ ਚੱਖਦੇ ਨੇ, ਉਹੀ ਉਹਦੇ ਸਵਾਦ ਨੂੰ ਜਾਣਦੇ ਹਨ ਜੀ। ਅੰਮ੍ਰਿਤ ਨਾਮ ਨਿਦਾਨ ਭੋਜਨ ਖਾਇਆ। ਉਹ ਕਹਿੰਦੇ ਨੇ ਪਰਮਾਤਮਾ ਦਾ ਨਾਮ ਜਿਹੜਾ ਅੰਮ੍ਰਿਤ ਰੂਪੀ ਨਿਧਾਨ, ਨਿਧਾਨ ਦਾ ਅਰਥ ਹੁੰਦਾ ਖਜ਼ਾਨਾ, ਜਿਹੜਾ ਪਰਮਾਤਮਾ ਦਾ ਨਾਮ ਖਜ਼ਾਨਾ ਏ। ਅਤੇ ਕਹਿੰਦੇ ਉਹ ਪਰਮਾਤਮਾ ਦੇ ਨਾਮ ਦਾ ਜਿਨ੍ਹਾਂ ਨੇ ਭੋਜਨ ਛਕਿਆ ਹੋਇਆ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਆਧਾਰ ਬਣਾਇਆ, ਸਾਚਾ ਨਾਮ ਮੇਰਾ ਆਧਾਰੋ, ਜਿਹਨੂੰ ਭੁੱਖਾਂ ਸਭ ਗਵਾਈਆਂ, ਜਿਹਨੇ ਸਾਰੀਆਂ ਭੁੱਖਾਂ ਗਵਾਤੀਆਂ। ਕਹਿੰਦੇ ਜਿਨ੍ਹਾਂ ਨੇ ਅੰਮ੍ਰਿਤ ਨਾਮ ਰੂਪੀ ਭੋਜਨ ਨੂੰ ਛਕਿਆ ਹੋਇਆ ਹੈ ਜੀ। ਸੰਤ ਜਣਾ ਕੇ ਦੂਰ ਮਸਤਕ ਲਾਇਆ। ਅਤੇ ਜਿਨ੍ਹਾਂ ਨੇ ਸਤਸੰਗਤ ਦੇ ਵਿੱਚ ਆ ਕੇ ਉਹਨਾਂ ਗੁਰਸਿੱਖਾਂ ਦੀ, ਉਹਨਾਂ ਨੇ ਗੁਰੂ ਦੇ ਨਾਮ ਦੀ ਚਰਨ ਧੂੜ ਜਿਨ੍ਹਾਂ ਨੇ ਪ੍ਰਾਪਤ ਕੀਤੀ ਆ, ਜਿਨ੍ਹਾਂ ਨੇ ਸਤਸੰਗਤ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਆ ਕੇ ਕੀਤਾ ਹੈ, ਜਿਹਨੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਜਿਹੜਾ ਆਪਾਂ ਪਿਛਲੇ ਮਹੀਨੇ ਮਾਘ ਦੇ ਮਹੀਨੇ ਦਾ ਆਪਾਂ ਉਪਦੇਸ਼ ਸਰਵਣ ਕੀਤਾ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਕੋਲੋਂ, ਮਾਘ ਮੱਝਣ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ। ਕਹਿੰਦੇ ਜਿਨ੍ਹਾਂ ਨੇ ਮਾਘ ਦੇ ਮਹੀਨੇ 'ਚ ਕੀ ਕੀਤਾ, ਸਤਸੰਗਤ ਰੂਪੀ ਸਰੋਵਰ ਦੇ ਵਿੱਚ ਆ ਕੇ ਇਸ਼ਨਾਨ ਕੀਤਾ ਹੈ। ਮਾਘ ਮੱਝਣ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਉਹਨਾਂ ਦੀ ਸੰਤ ਜਨਾਂ ਦੀ ਗੁਰਸਿੱਖਾਂ ਦੀ ਧੂੜੀ ਦੇ ਵਿੱਚ ਆ ਕੇ, ਸਤਸੰਗਤ ਵਿੱਚ ਆ ਕੇ ਜਿਨ੍ਹਾਂ ਨੇ ਇਸ਼ਨਾਨ ਕੀਤਾ। ਕਹਿੰਦੇ ਜਿਨ੍ਹਾਂ ਨੇ ਸਤਸੰਗਤ ਦੇ ਵਿੱਚ ਆ ਕੇ ਸੰਤਾਂ ਦੀ ਜਿਹੜੀ ਧੂੜ ਆ, ਸੰਗਤ ਦੀ ਧੂੜ ਆ, ਉਹ ਮੱਥੇ 'ਤੇ ਲਾਈ, ਭਾਵ ਸਤਸੰਗਤ ਕੀਤੀ, ਗੁਰੂ ਦੇ ਉਪਦੇਸ਼ ਨੂੰ ਮੱਥੇ ਦੇ ਵਿੱਚ, ਮਨ ਦੇ ਵਿੱਚ, ਮਤ ਦੇ ਵਿੱਚ ਵਸਾਉਣਾ ਕੀਤਾ ਹੈ ਜੀ। ਨਾਨਕ ਪਏ ਪੁਨੀਤ ਹਰ ਤੀਰਥ ਨਾਇਆ। ਅਤੇ ਆਖਰੀ ਪੰਕਤੀ ਦੇ ਵਿੱਚ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਨਾਨਕ ਭਏ ਪਨੀਤ ਹਰ ਤੀਰਥ ਨਾਇਆ। ਕਹਿੰਦੇ ਹੇ ਨਾਨਕ, ਉਹ ਪਵਿੱਤਰ ਹੋ ਗਏ ਜਿਨ੍ਹਾਂ ਨੇ ਹਰੀ ਦੇ ਨਾਮ ਰੂਪੀ ਹਰ ਤੀਰਥ ਨਾਇਆ, ਹਰੀ ਦੇ ਪਰਮਾਤਮਾ ਦੇ ਨਾਮ ਰੂਪੀ ਤੀਰਥ ਦੇ ਵਿੱਚ ਜਿਨ੍ਹਾਂ ਨੇ ਇਸ਼ਨਾਨ ਕੀਤਾ, ਉਹ ਪਵਿੱਤਰ ਹੋ ਗਏ, ਉਹ ਪਾਵਨ ਹੋ ਗਏ, ਉਹਨਾਂ ਦੇ ਅੰਦਰ ਗਿਆਨ ਆ ਗਿਆ, ਉਹਨਾਂ ਦੀ ਮਤ ਦੇ ਵਿੱਚ ਆ ਕੇ ਪਰਮਾਤਮਾ ਵੱਸ ਗਿਆ। ਜਿਨ੍ਹਾਂ ਨੇ ਹਰੀ ਦੇ ਨਾਮ ਰੂਪੀ ਤੀਰਥ ਦੇ ਵਿੱਚ ਇਸ਼ਨਾਨ ਆ ਕੇ ਕੀਤਾ ਹੈ, ਉਹਨਾਂ ਦਾ ਮਨ ਅਤੇ ਤਨ ਪਵਿੱਤਰ ਹੋ ਗਿਆ,
ਅੱਜ ਦੇ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਪਹਿਲਾਂ ਮਨਮੁੱਖ ਦੀ ਉਦਾਹਰਨਾਂ ਦਿੱਤੀ ਵੀ ਜਿਨ੍ਹਾਂ ਦੇ ਅੰਦਰ ਅਗਿਆਨਤਾ ਹੈ, ਜਿਹੜੇ ਗੁਰੂ ਵਾਲੇ ਨਹੀਂ ਬਣੇ, ਉਹਨਾਂ ਦੇ ਗੁਰੂ ਦੀ ਬਖਸ਼ਿਸ਼, ਗੁਰੂ ਦੀ ਵਡਿਆਈਆਂ ਨੂੰ ਜਾਣ ਨਹੀਂ ਸਕੇ। ਅਤੇ ਪੌੜੀ ਦੇ ਅੰਦਰ ਪਾਤਸ਼ਾਹ ਜੀ ਨੇ ਗੁਰਮੁਖ ਦੀ ਗੱਲ ਕੀਤੀ ਆ। ਜਿਹੜਾ ਗੁਰਮੁਖ ਆ ਉਹ ਗੁਰੂ ਦੇ ਉਪਦੇਸ਼ ਨੂੰ ਕਮਾਉਂਦਾ ਹੈ ਅਤੇ ਗੁਰੂ ਦੇ ਨਾਮ ਰੂਪੀ ਤੀਰਥ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਮਨ ਨੂੰ, ਆਪਣੇ ਤਨ ਨੂੰ ਪਵਿੱਤਰ ਕਰ ਲੈਂਦਾ। ਗੁਰੂ ਕਿਰਪਾ ਕਰੇ ਆਪਾਂ ਸੰਗਤ ਦੇ ਵਿੱਚ ਆਇਆ ਕਰੀਏ ਅਤੇ ਆਪਣੀ ਦ੍ਰਿਸ਼ਟੀ ਨੂੰ ਅਸੀਂ ਚੰਗਾ ਕਰਨ ਦਾ ਯਤਨ ਕਰੀਏ। ਜਦੋਂ ਸਾਡੀ ਦ੍ਰਿਸ਼ਟੀ ਚੰਗੀ ਹੋਵੇਗੀ ਤਾਂ ਸਾਨੂੰ ਸ੍ਰਿਸ਼ਟੀ ਵੀ ਸੋਹਣੀ ਅਤੇ ਸਾਨੂੰ ਚੰਗੀ ਨਜ਼ਰ ਆਉਣ ਲੱਗ ਪਵੇਗੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਦਿਓ ਅਸੀਸ, ਬੁਲਾਓ ਫਤਿਹ ਅਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਬੰ ਗੁਰ ਪ੍ਰਸਾਦ। ਏਕੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਬੰ ਗੁਰ ਪ੍ਰਸਾਦ। ਏਕੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਬੰ ਗੁਰ ਪ੍ਰਸਾਦ। ਏਕੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਬੰ ਗੁਰ ਪ੍ਰਸਾਦ। ਏਕੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਬੰ ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਸੰਤ ਜਨਾਂ ਹਰ ਜਸ ਗਾਇਓ, ਸੰਤ ਜਨਾਂ ਮਿਲ ਹਰ ਜਸ, ਸੰਤ ਜਨਾਂ ਮਿਲ ਹਰ ਜਸ ਗਾਇਓ, ਸੰਤ ਜਨਾਂ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੁੱਖ ਗਵਾ, ਕੋਟ ਜਨਮ ਕੇ ਦੁੱਖ ਗਵਾਇਓ, ਜੋ ਚਾਹਤ ਸੋ ਜੋ ਚਾਹਤ ਸੋ ਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ, ਕਰ ਕਿਰਪਾ ਹਰ ਨਾਮ ਦਿਵਾਇਓ, ਸਰਬ ਸੁਖ ਹਰ ਨਾਮ ਵਡਾਈ, ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰ ਪ੍ਰਸਾਦ ਨਾਨਕ ਮਤ ਪਾਈ, ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ
ਹਰ ਜਸ ਗਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।